इस वाले वीडियो दे विच आपां क्लास 8वीं चैप्टर अपना 5वां शुरू किया होया वर्ग ते वर्गमूल अभ्यास 5.3 दे आपां सवाल कर ले सी 1 तो लैके 6 तक सवाल कर ले सी आपां ओह कीते सी आपां पार्ट 1 ते पार्ट 2 वीडियोस दे विच जे तुसीं पहला ओह वालियां वीडियोस नहीं देखियां तां पहला दो वीडियो जरूर देखो फिर ही तुहानूं अज जिहड़ा आपां पार्ट नंबर 3 करना जिहदे विच क्वेश्चन रह गए सी ओह सारे आपां डिस्कस करने आ फिर ही तुहानूं इह ज़्यादा समझ लगनगे जां अंडरस्टैंडिंग तुहाडी बनूगी। तो हुण देखदे हां क्वेश्चन नंबर 7 तो 7 दे विच अपने कोले लिखिआ कि हेठां दित्ते वर्गाकार खेत दी भुजा पता करो जिन्हां दे खेत्रफल आपां नूं दित्ते होए आ वी आह वाले खेत्रफल हन। तो इह चार सवाल अपने कोले चारां दे विचों आपां कोई वी दो कर लांगे ते जिहड़े दो रहि गए उह तुसीं खुद करने होणगे। तां सब तों पहलां आपां जिवें कि 5.2 दे विच वी कीता सीगा कि जदों भी अपने कोले वर्गाकार कोई चीज़ हुंदी आ उहदा खेत्रफल आपां नूं दित्ता होवे भुजा पता करनी होवे तां किवें करदे हुंदे आ। तो सब तो पहला आपां लिख लईए कि खेत्रफल किन्ना दित्ता होया 3136 मीटर वर्ग। तो आपां भुजा पता करनी आ तो जिहड़ी चीज़ पता करनी हुंदी सब तो पहला तुहानूं कहा सी कि आपां उहनूं मन लिया करांगे कि मन लओ खेत दी भुजा जो खेत दित्ता वा आपां नूं उस दी भुजा जिहड़ी पता करनी आ उह किन्नी आ अपने कोले कोई एक्स तो मीटरां दे विच आ तो इहनूं कह दिंदे आ कोई एक्स मीटर। तो हुण आपां नूं पता आ कि खेत दा खेत्रफल खेत की है एक वर्गाकार तो वर्ग दा खेत्रफल आ जो उह कादे बराबर हुंदा पिछली वीडियो दे विच वी आपां डिस्कस कीता सी कि खेत दा खेत्रफल कादे बराबर हुंदा भुजा गुणा भुजा दे। ठीक आ तो भुजा किन्नी दित्ती वी आपां नूं एक्स गुणा एक्स इह की आ गया खेत्रफल पर आपां नूं खेत्रफल उन्होंने की देता 3136 तां इहदा मतलब एक्स गुणा एक्स किहदे बराबर होगा 3136 दे। हुण एक्स गुणा एक्स का मतलब की एक्स की घात 2 3136 दे बराबर आ। हुण एक आपां इहो जी संख्या लभणी आ वी जिहदा आपां जे वर्ग कर दईए तां आंसर किन्ना आ जे 3136। तो इस तों आपां नूं पता लग गया कि आपां की करना हैगा 3136 दा वर्गमूल आपां की करांगे 3136 दा वर्गमूल पता कर लांगे। तो वर्गमूल आपां इस अभ्यास दे विच आपां वंड विधि राहीं कीता तां करके वंड विधि राहीं करांगे तो दो अक्षर छड दांगे। हुण 31 तों छोटी पूर्ण वर्ग संख्या किहड़ी हुंदी आपां नूं पता 31 तों वड्डी हुंदी है 36 36 तों छोटा हुंदा 25 25 किवें बणदा 5 5 25 करके। ठीक आ तो 31 दे विचों 25 घटावांगे 6 आ जूगा अगला जोटा थल्ले आ गया 36 ਤਾਂ ਇੱਥੇ ਕੀ ਲਿਖਣਾ ਹੈਗਾ ਇਹਨੂੰ 2 ਨਾਲ ਗੁਣਾ ਕਰਕੇ 5 2 10। ਹੁਣ ਇੱਥੇ ਇੱਕ ਅਜਿਹੀ ਸੰਖਿਆ ਲਿਖਣੀ ਆ ਜਿਹਦੇ ਨਾਲ ਆਪਾਂ ਗੁਣਾ ਕਰੀਏ ਤਾਂ ਆਪਣੇ ਕੋਲ ਕਿੰਨਾ ਆ ਜੇ 636 ਆ ਜੇ। ਤਾਂ ਲਾਸਟ ਵਾਲਾ ਅੱਖਰ 6 ਆ ਤਾਂ 6 ਕਿਵੇਂ ਆਉਂਦਾ ਹੁੰਦਾ ਜ਼ਿਆਦਾ ਚੌਂਕ ਚੌਂਕ 16 ਕਰਕੇ ਜਾਂ ਕਿਵੇਂ ਆਉਂਦਾ ਹੁੰਦਾ ਛਿਕਮ ਛਿਕਮ 36 ਕਰਕੇ ਲਾਸਟ ਦੇ 6। ਤਾਂ ਪਹਿਲਾਂ 6 ਭਰ ਕੇ ਦੇਖ ਲੈਂਦੇ ਹਾਂ तो जे 6 भरांगे तो 106 बन जू 6 नाल गुणा करनी पऊ छिकम छिकम 36 3 गए आंसर 6 नूं 0 नाल कीता 0 3 6 एकम 6 तो 6 नाल ही अपना काम हो गया। तो इत्थे अपने कोले की बन गया 636। तो इहदा मतलब जिहड़ा आपां एक्स दा मुल कढ़ना सी उह किन्ना आ गया 56। तो एक्स की सीगा खेत दी भुजा इहदा मतलब खेत दी इक भुजा किन्नी होऊगी 56 मीटर जे अपने कोले खेत्रफल किन्ना दित्ता होया 3136 मीटर वर्ग। नैक्सट आपां हुण देखदे हां अगला एक क्वेश्चन होर कर लैंदे आपां आह कर लैंदे हां 18225 वाला। ठीक है जिहड़े बाकी दे दूजा तीजा भाग रह गए तुसीं खुद करियो। तां 18225 अगला अपना सवाल आ कि खेत्रफल इस वार आपां नूं दित्ता वा खेत्रफल दित्ता होया 18225। तुसीं की करना हैगा तुसीं बिल्कुल उस तरह पहलां लिख लेना मन लओ खेत दी भुजा आह सेम टू सेम इत्थे फिर खेत का खेत्रफल भुजा गुणा भुजा हुंदा फार्मूला फिर इत्थे तुसी की करना हैगा एक्स गुणा एक्स लिख के हुण 3136 दिता सी हुण किन्ना दिता वा अपने कोले खेत्रफल 18225 इहदा मतलब इत्थे बन गया एक्स की घात 2 कादे बराबर आ 18225। तो आपां इक अजिही संख्या लभणी है जां एक्स इक अजिही संख्या जिहदा आपां वर्ग करीए किन्ना बनता पिया 18225 बनता पिया। तां इह कढ़न वास्ते आपां की करांगे एक्स कादे बराबर आजूगा 18225 दा आपां नूं की कढ़ना पैना वर्गमूल कढ़ना पैना वी किन्ना। तो इस दा वर्गमूल कढ़न वास्ते आपां टेबल उस तरह बना लैंदे आ 18225। तां पहले जे आपां इस तरह इहदे बना ले दो दो दे जोटे सज्जे पासिओं तां इधर अपने कोले कल्ला एक बचिआ तो एक
ਤੋਂ ਛੋਟਾ ਜਾਂ ਇੱਕ ਦੇ ਬਰਾਬਰ ਪੂਰਨ ਵਰਗ ਸੰਖਿਆ ਕਿਹੜੀ ਹੁੰਦੀ ਹੈ? ਇੱਕ ਹੀ ਹੁੰਦੀ ਹੈ। ਤਾਂ ਇੱਕ ਬਣਦਾ ਕਿਵੇਂ ਹੈ? ਇੱਕ ਏਕਮ ਇੱਕ ਕਰਕੇ। ਤਾਂ ਹੁਣ ਇੱਕ 'ਚੋਂ ਇੱਕ ਘਟਾਇਆ ਜ਼ੀਰੋ, ਇਸ ਤੋਂ ਅਗਲੀ ਸੰਖਿਆ ਥੱਲੇ ਉਤਾਰ ਲਈ ਆਪਾਂ 82। ਠੀਕ ਆ, ਤਾਂ ਹੁਣ ਇੱਥੇ ਕੀ ਲਿਖਣਾ ਆਪਾਂ? ਇਹਨੂੰ ਦੋ ਨਾਲ ਗੁਣਾ ਕਰਕੇ ਦੋ ਏਕਮ ਦੋ, ਇਹਦੇ ਨਾਲ ਪਾ ਦੇਣੀ ਹੈ ਡੈਸ਼। ਵੀ ਆਪਾਂ ਦੋ ਦੇ ਨਾਲ ਹੁਣ ਇੱਕ ਅਜਿਹੀ ਸੰਖਿਆ ਲਿਖਣੀ ਹੈ ਵੀ ਉਸੇ ਨਾਲ ਹੀ ਗੁਣਾ ਕਰਨਾ, ਅਤੇ ਕਿੰਨਾ ਆ ਜੇ? 82। ਪਹਿਲਾਂ 5 ਲਿਖ ਕੇ ਦੇਖ ਲੈਂਦੇ ਹਾਂ। ਤਾਂ 5 ਨਾਲ ਕਰਾਂਗੇ 5 5 25, 2 ਗਏ ਅੰਸਲ, 5 ਦੋ 10 ਅਤੇ 2 12, 125 ਵੱਡੀ ਸੰਖਿਆ ਹੋ ਗਈ। 4 ਨਾਲ ਦੇਖ ਲੈਂਦੇ ਹਾਂ, 4 4 16, ਤਾਂ ਇੱਕ ਗਏ ਅੰਸਲ, 4 ਦੂਣੀ 8 ਅਤੇ 1 9, ਇਹ ਵੀ ਵੱਡੀ ਹੋ ਗਈ। 3 ਦੇਖ ਲੈਂਦੇ ਹਾਂ, 3 3 9, 3 ਦੂਣੀ 6, ਤੋ 69 ਆ ਜਾਊਗਾ। 3 ਇੱਥੇ ਲਿਖ ਲਾਂਗੇ, 3 ਉੱਪਰ ਲਿਖ ਲਾਂਗੇ, ਇੱਥੇ ਕਿੰਨਾ ਆ ਜਾਊਗਾ? 69। ਕਲੀਅਰ ਹੈ ਇੰਨਾ? ਹੁਣ ਦੇਖੋ ਆਪਾਂ ਕੀ ਕਰਨਾ ਹੈਗਾ, 82 ਦੇ ਵਿੱਚੋਂ 69 ਘਟਾਉਣੇ ਆ। ਤਾਂ ਦੋਵਾਂ 'ਚ 9 ਤਾਂ ਘਟਾ ਨਹੀਂ ਸਕਦੇ, ਤਾਂ 12 'ਚ 9 ਘਟਾਏ 3, 7 'ਚ 6 ਘਟਾਇਆ 1, ਤਾਂ 13 ਰਹਿ ਗਏ। ਤਾਂ ਅਗਲਾ ਜੋਟਾ ਆਪਣਾ ਕਿਹੜਾ ਰਹਿ ਗਿਆ? 25, ਉਹਨੂੰ ਥੱਲੇ ਉਤਾਰ ਲਿਆ। ਇੱਥੇ ਕੀ ਲਿਖਣਾ ਆਪਾਂ? ਜਿਹੜੀ ਸੰਖਿਆ ਇੱਥੇ ਡੈਸ਼ ਦੇ ਵਿੱਚ ਲਿਖੀ ਸੀ ਉਹਨੂੰ ਇਹਦੇ ਵਿੱਚ ਜੋੜਨਾ ਸਾਰੇ ਦੇ ਵਿੱਚ। ਤਾਂ 23 ਦੇ ਵਿੱਚ 3 ਜੋੜੇ ਕਿੰਨੇ ਹੋ ਗਏ? 26। ਇੱਥੇ ਡੈਸ਼ ਪਾ ਦੇਣੀ ਹੈ। ਤਾਂ ਹੁਣ ਆਪਾਂ 26 ਦੇ ਨਾਲ ਕਿਹੜੀ ਸੰਖਿਆ ਲਿਖ ਗਏ ਕਿ 1325 ਬਣ ਜੇ? ਪਹਿਲਾਂ 5 ਲਿਖ ਕੇ ਦੇਖ ਲੈਂਦੇ ਹਾਂ ਆਪਾਂ, ਕਿਉਂਕਿ ਇਹਦਾ ਲਾਸਟ ਅੱਖਰ ਕੀ ਹੈ? 5। 5 ਕਿਵੇਂ ਬਣਦਾ ਹੁੰਦਾ ਆਪਣੇ ਕੋਲ? 5 5 25 ਕਰਕੇ, ਤਾਂ 5 ਹੀ ਆਊਗਾ। ਦੇਖ ਲੈਂਦੇ ਹਾਂ, 5 5 25, 6 5 30 ਅਤੇ 2 32, 3 ਗਏ ਅੰਸਲ, 5 2 10, 10 ਅਤੇ 3 13। ਤਾਂ ਇੱਥੇ ਵੀ 5 ਲਿਖ ਲੈਂਦੇ ਹਾਂ, ਉੱਪਰ ਵੀ 5 ਲਿਖ ਲੈਂਦੇ ਹਾਂ, ਇੱਥੇ ਆ ਗਿਆ 1300 ਅਤੇ 25, ਜਿਹੜਾ ਕਿ ਆਪਾਂ ਨੂੰ ਚਾਹੀਦਾ ਸੀ। ਤਾਂ ਹੁਣ ਆਪਣੇ ਕੋਲ ਕੀ ਆ ਗਿਆ? ਇਸ ਸੰਖਿਆ ਦਾ ਵਰਗ ਮੂਲ 182 25 ਦਾ ਕਿੰਨਾ ਆ ਗਿਆ ਆਪਣੇ ਕੋਲ? ਵਰਗ ਮੂਲ 135। ਤਾਂ ਮੀਟਰਾਂ ਦੇ ਵਿੱਚ ਅਸੀਂ ਇਹਨੂੰ ਲਿਖ ਦਿੰਦੇ ਹਾਂ ਮੀਟਰ। ਤਾਂ ਜਦੋਂ ਆਪਣੇ ਕੋਲ ਖੇਤਰਫਲ ਹੋਵੇ 182 25 ਮੀਟਰ ਵਰਗ ਖੇਤਰਫਲ ਦਿੱਤਾ ਸੀ, ਤਾਂ ਉਦੋਂ ਭੁਜਾ ਕਿੰਨੀ ਆ ਗਈ? 135 ਮੀਟਰ, ਜਿਹੜੀ ਕਿ ਆਪਾਂ ਪਤਾ ਕਰਨੀ ਸੀ। ਨੈਕਸਟ ਹੁਣ ਦੇਖਦੇ ਹਾਂ ਕੁਐਸਚਨ ਨੰਬਰ 8। ਅੱਗੇ ਕੁਐਸਚਨ ਨੰਬਰ 8 ਇੱਕ ਅਲੱਗ ਜਿਹਾ ਕੁਐਸਚਨ ਆ, ਅਤੇ ਬਿਲਕੁਲ ਬਾਕੀ ਕੁਐਸਚਨ ਦੇ ਨਾਲ ਜ਼ਿਆਦਾ ਮੇਲ ਇਹ ਨਹੀਂ ਖਾਂਦਾ ਪਿਆ। ਤਾਂ ਕੀ ਇਹਦੇ ਵਿੱਚ ਕਿ ਇੱਕ ਆਪਾਂ ਸਮਕੋਣੀ ਤਿਕੋਣ ਦੇ ਕਰਨ ਦੀ ਲੰਬਾਈ ਪਤਾ ਕਰਨੀ ਆ, ਜਿਸ ਦੀਆਂ ਬਾਕੀ ਦੋ ਭੁਜਾਵਾਂ ਕਾਹਦੇ ਬਰਾਬਰ ਆ? 6 ਸੈਂਟੀਮੀਟਰ ਅਤੇ 8 ਸੈਂਟੀਮੀਟਰ ਆ। ਤਾਂ ਦੇਖ ਲੈਂਦੇ ਹਾਂ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਮਕੋਣੀ ਤਿਕੋਣ ਕੀ ਹੁੰਦੀ ਹੈ। ਸਮਕੋਣੀ ਤਿਕੋਣ ਦਾ ਮਤਲਬ ਹੁੰਦਾ ਜਿਸ ਦਾ ਇੱਕ ਕੋਣ ਆ ਜਿਹੜਾ ਕਿੰਨੇ ਡਿਗਰੀ ਦਾ ਹੋਵੇ? 90 ਡਿਗਰੀ ਦਾ ਹੋਵੇ। ਮੰਨ ਲਿਆ ਆਪਾਂ ਕਿ ਆਹ ਵਾਲੀ ਏ ਬੀ ਸੀ ਕੋਈ ਸਮਕੋਣੀ ਤਿਰਭੁਜ ਆ ਜਿਸ ਵਿੱਚ ਕੋਣ ਬੀ ਕਿੰਨਾ? 90 ਡਿਗਰੀ ਆ। ਅਤੇ 90 ਡਿਗਰੀ ਦੇ ਸਾਹਮਣੇ ਵਾਲੀ ਭੁਜਾ ਨੂੰ ਕੀ ਬੋਲਦੇ ਆ? ਕਰਨ ਬੋਲਦੇ ਆ, ਜਿਹੜਾ ਕਿ ਆਪਾਂ ਪਤਾ ਕਰਨਾ। ਬਾਕੀ ਦੋ ਭੁਜਾਵਾਂ ਕਿਹੜੀਆਂ? 6 ਸੈਂਟੀਮੀਟਰ ਆ, ਇੱਕ ਹੈਗੀ 8, ਤਾਂ ਇਹਨੂੰ ਮੰਨ ਲੈਂਦੇ ਹਾਂ 6 ਸੈਂਟੀਮੀਟਰ, ਇਹਨੂੰ ਕਹਿ ਦਿੰਦੇ ਹਾਂ 8 ਸੈਂਟੀਮੀਟਰ। ਹੋਪ ਆ ਤੁਹਾਨੂੰ ਕੁਐਸਚਨ ਪਹਿਲਾਂ ਕਲੀਅਰ ਹੋ ਗਿਆ ਹੋਣਾ ਕਿ ਆਪਾਂ ਨੂੰ ਡਾਟਾ ਕੀ ਦਿੱਤਾ ਸੀ, ਅਤੇ ਉਹਦੇ ਤੋਂ ਆਪਾਂ ਡਾਇਗਰਾਮ ਬਣਾ ਲਈ ਆ। ਤਾਂ ਹੁਣ ਡਾਇਗਰਾਮ ਬਾਰੇ ਥੋੜ੍ਹਾ ਜਿਹਾ ਲਿਖ ਦਿੰਦੇ ਹਾਂ ਕਿ ਮੰਨ ਲਓ ਜਿਹੜੀ ਆਪਣੇ ਕੋਲ ਸਮਕੋਣ ਤਿਰਭੁਜ ਮੰਨਣੀ ਸੀ ਆਪਾਂ, ਸਮਕੋਣ ਤਿਰਭੁਜ ਉਹ ਆਹ ਵਾਲੀ ਆ, ਤਿਰਭੁਜ ਏ ਬੀ ਸੀ ਹੈ, ਜਿਸ ਵਿੱਚ ਹੁਣ ਇਹਦੇ ਵਿੱਚ ਆਪਾਂ ਕੀ ਦੇਖਿਆ ਕਿ ਜਿਹੜਾ ਕੋਣ ਆਪਾਂ ਬੀ ਮੰਨਿਆ ਉਹ ਕਿੰਨਾ ਮੰਨਿਆ? 90 ਡਿਗਰੀ। ਤਾਂ ਕਰਕੇ ਕੀ ਹੋਇਆ? ਜਿਹੜੀ ਆਹ ਵਾਲੀ ਭੁਜਾ ਏ ਸੀ ਭੁਜਾ ਕਾਹਦੇ ਬਰਾਬਰ ਹੋਊਗੀ? ਕਰਨ ਦੇ ਬਰਾਬਰ ਹੋਊਗੀ। ਠੀਕ ਆ, ਤਾਂ ਇਹੀ ਆਪਾਂ ਪਤਾ ਕਰਨੀ ਆ, ਏ ਸੀ ਭੁਜਾ ਪਤਾ ਕਰਨੀ ਆ, ਕਰਨ ਹੀ ਪਤਾ ਕਰਨਾ ਵੀ ਕਿੰਨਾ ਹੋਊਗਾ। ਤਾਂ ਤੁਸੀਂ ਕਹਿੰਦੇ ਕਿ ਇਹਦਾ ਆਪਣੇ ਕੋਲ ਵਰਗ ਮੂਲ ਦੇ ਨਾਲ ਕੀ ਸੰਬੰਧ ਆ? ਦੇਖੋ ਇੱਕ ਆਪਾਂ ਕੀਤਾ ਸੀਗਾ, ਫਾਰਮੂਲਾ ਕੀਤਾ ਸੀ, ਥਿਊਰਮ ਕੀਤੀ ਸੀ, ਪਾਇਥਾਗੋਰਸ ਥਿਊਰਮ। ਜਦੋਂ ਵੀ ਪਾਇਥਾਗੋਰਸ ਥਿਊਰਮ ਆਪਾਂ ਲਾਉਣੀ ਆ, ਕਾਹਦੇ 'ਤੇ ਲਾਉਣੀ ਆ? ਉਹ ਹਮੇਸ਼ਾ ਸਮ ਕੋਣ ਤਿਰਭੁਜ 'ਤੇ ਲਾਉਣੀ ਆ, ਜਦੋਂ ਇੱਕ ਕੋਣ ਕਿੰਨੇ ਡਿਗਰੀ ਦਾ ਹੋਵੇ? 90 ਡਿਗਰੀ ਦਾ ਹੋਵੇ। ਪਾਇਥਾਗੋਰਸ ਥਿਊਰਮ ਉਦੋਂ ਲੱਗਦੀ ਉਦੋਂ ਹੀ ਆ। ਠੀਕ ਆ, ਤਾਂ ਪਾਇਥਾਗੋਰਸ ਥਿਊਰਮ ਦੇ ਵਿੱਚ ਆਪਾਂ ਕੀ ਕਿਹਾ ਸੀ ਕਿ ਜਿਹੜਾ ਕਰਨ ਦਾ ਵਰਗ ਹੁੰਦਾ ਇਹ ਕਾਹਦੇ ਬਰਾਬਰ ਹੁੰਦਾ? ਬਾਕੀ ਦੋ ਭੁਜਾਵਾਂ ਦੇ ਵਰਗਾਂ ਦੇ ਜੋੜ ਦੇ ਬਰਾਬਰ ਹੁੰਦਾ, ਵਰਗਾਂ ਦੇ ਜੋੜ ਦੇ ਬਰਾਬਰ ਹੁੰਦਾ। ਤਾਂ ਕਰਕੇ ਇਹ ਸਵਾਲ ਆਪਣੇ ਕੋਲ ਵਰਗ ਅਤੇ ਵਰਗ ਮੂਲ ਦੇ ਵਿੱਚ ਪਾਇਆ ਗਿਆ, ਕਿਉਂਕਿ ਇਹਦੇ ਵਿੱਚ ਆਪਣੇ ਕੋਲ ਵਰਗ ਅਤੇ ਵਰਗ ਮੂਲ ਵਾਲਾ ਕੰਮ ਆਪਾਂ ਕਰਨਾ। ਤਾਂ ਕਰਨ ਦਾ ਵਰਗ, ਕਰਨ ਆਪਣੇ ਕੋਲ ਕਿੰਨਾ ਦਿੱਤਾ ਹੋਇਆ? ਏ ਸੀ। ਇਹਦੇ ਵਿੱਚ ਦੇਖੋ ਏ ਸੀ ਦਾ ਵਰਗ ਕਾਹਦੇ ਬਰਾਬਰ ਹੋਊਗਾ? ਬਾਕੀ ਦੋ ਭੁਜਾਵਾਂ ਦੇ ਵਰਗਾਂ ਦੇ ਜੋੜ ਦੇ ਬਰਾਬਰ।
ਤੋ ਬਾਕੀ ਦੋ ਭੁਜਾਵਾਂ ਕਿਹੜੀਆਂ? ਇੱਕ ਤਾਂ ਹੈਗੀ ਬੀ ਸੀ ਭੁਜਾ, ਇੱਕ ਤਾਂ ਇਹਦਾ ਵਰਗ ਕਰਨਾ ਜੋੜ, ਇੱਕ ਕਿਹੜੀ ਭੁਜਾ ਏ ਬੀ, ਇੱਕ ਇਹਦਾ ਵਰਗ ਕਰਨਾ, ਅਤੇ ਦੋਨਾਂ ਦਾ ਕੀ ਕਰ ਦੇਣਾ ਆਪਾਂ ਜੋੜ। ਤਾਂ ਏ ਸੀ ਦਾ ਵਰਗ ਜਿਹੜਾ ਆਪਾਂ ਪਤਾ ਕਰਨਾ ਕਾਹਦੇ ਬਰਾਬਰ ਆਊਗਾ? ਬੀ ਸੀ ਦਾ ਵਰਗ। ਤੋਂ ਬੀ ਸੀ ਭੁਜਾ ਦਿੱਤੀ ਹੈ 6 ਸੈਂਟੀਮੀਟਰ, ਇਹਦਾ ਵਰਗ ਜੋੜ ਏ ਬੀ ਦਾ ਵਰਗ 8 ਦਾ ਵਰਗ। ਆਪਾਂ ਨੂੰ ਪਤਾ 6 ਦਾ ਵਰਗ ਕਿੰਨਾ ਹੁੰਦਾ, ਆਪਾਂ 30 ਤੱਕ ਯਾਦ ਵੀ ਕੀਤੇ ਸੀ ਵਰਗ, 6 ਦਾ ਵਰਗ ਕਿੰਨਾ ਹੁੰਦਾ 36, ਅਤੇ 8 ਦਾ ਵਰਗ ਕਿੰਨਾ ਹੁੰਦਾ 64। ਤਾਂ 36 ਦੇ ਵਿੱਚ 64 ਜੋੜ ਦਾਂਗੇ ਕਿੰਨਾ ਹੋ ਜੂਗਾ? 100। ਇਹਦਾ ਮਤਲਬ ਜਿਹੜਾ ਆਪਾਂ ਭੁਜਾ ਪਤਾ ਕਰਨੀ ਹੈ ਏ ਸੀ, ਉਹਦਾ ਵਰਗ ਕਿਹਦੇ ਬਰਾਬਰ ਆ? 100 ਦੇ ਬਰਾਬਰ ਆ। ਤਾਂ ਆਪਾਂ ਨੂੰ ਤਾਂ ਇਕੱਲੀ ਭੁਜਾ ਚਾਹੀਦੀ ਹੈ। ਤੋ ਇਹਦਾ ਮਤਲਬ ਜਿਹੜੀ ਆਹ ਘਾਤ ਆ, ਆਪਾਂ ਅਜਿਹੀ ਸੰਖਿਆ ਏ ਸੀ ਲੱਭਣੀ ਹੈ ਜਿਹਦਾ ਵਰਗ ਕਿੰਨਾ ਆ ਜਾਵੇ, 100 ਆ ਜਾਵੇ। ਤੋ ਇਸ ਦਾ ਮਤਲਬ ਏ ਸੀ ਭੁਜਾ ਕਾਹਦੇ ਬਰਾਬਰ ਹੋਊਗੀ? ਆਪਾਂ 100 ਦਾ ਕੀ ਪਤਾ ਕਰਨਾ? ਵਰਗ ਮੂਲ ਪਤਾ ਕਰਨਾ ਵੀ ਕਿੰਨਾ ਹੋਊਗਾ। ਜਿੰਨਾ ਆ ਗਿਆ ਉਹ ਆਪਣੀ ਏ ਸੀ ਭੁਜਾ ਜਿਹੜਾ ਕਰਨਾ ਆਪਾਂ ਪਤਾ ਕਰਨਾ ਸੀ ਉਹ ਆਜੂਗਾ। ਤੋ 100 ਦਾ ਵਰਗ ਮੂਲ ਪਤਾ ਕਰਨ ਵਾਸਤੇ ਆਪਾਂ ਵੰਡ ਵਿਧੀ ਲਾ ਲੈਂਦੇ ਹਾਂ, ਕਿਉਂਕਿ 5.3 ਦੇ ਵਿੱਚ ਆਪਾਂ ਸਾਰੇ ਸਵਾਲ ਆ ਜਿਹੜੇ ਵੰਡ ਵਿਧੀ ਰਾਹੀਂ ਕੀਤੇ ਆ। ਤੋ 2 ਜ਼ੀਰਮਾਂ 1 ਇੱਥੇ, ਤੋ 1 ਤੋਂ ਛੋਟੀ ਜਾਂ 1 ਦੇ ਬਰਾਬਰ ਪੂਰਨ ਵਰਗ ਸੰਖਿਆ 1 ਹੀ ਹੁੰਦੀ ਆ, ਆਪ ਹੀ ਆ। ਤੋ 1 1 1 ਤਾਂ 0। ਤਾਂ ਇੱਥੇ ਜਦੋਂ ਆਪਣੇ ਕੋਲ ਹੁਣ ਇਕੱਲੀਆਂ 0 ਹੀ ਰਹੇਗੀਆਂ ਤਾਂ ਕੀ ਕਰਾਂਗੇ? ਆਂਸਰ ਦੇ ਵਿੱਚ ਵੀ ਕੀ ਲੱਗੂਗੀ? 1 0 ਲੱਗ ਜੂ। ਤੋ ਇਹਦਾ ਮਤਲਬ 100 ਦਾ ਵਰਗ ਮੂਲ ਕਿੰਨਾ ਹੁੰਦਾ? 10। ਤੋ ਬਾਕੀ ਭੁਜਾਵਾਂ ਸੈਂਟੀਮੀਟਰਾਂ ਦੇ ਵਿੱਚ ਸੀ, ਇਹਦਾ ਮਤਲਬ ਜਿਹੜਾ ਆਪਾਂ ਕਰਨ ਪਤਾ ਕਰਨਾ ਸੀ ਉਹ ਵੀ ਕਿੰਨਾ ਆ ਗਿਆ? 10 ਸੈਂਟੀਮੀਟਰ। ਤੋ ਇਹਦੇ ਲਈ ਤੁਹਾਨੂੰ ਇਹ ਥਿਊਰਮ ਦਾ ਪਤਾ ਹੋਣਾ ਲਾਜ਼ਮੀ ਆ ਕਿ ਪਾਇਥਾਗੋਰਸ ਥਿਊਰਮ ਲੱਗਣੀ ਆ ਜਦੋਂ ਵੀ ਸਮਕੋਣ ਤਿਰਭੁਜ ਦਿੱਤੀ ਹੋਵੇ। ਅਤੇ ਹੁੰਦੀ ਕਾਹਦੇ ਬਰਾਬਰ ਆ? ਕਰਨ ਦਾ ਵਰਗ ਹੁੰਦਾ ਬਾਕੀ ਦੋ ਭੁਜਾਵਾਂ ਦੇ ਵਰਗਾਂ ਦੇ ਜੋੜ ਦੇ ਬਰਾਬਰ। ਤੋ ਇਹ ਸੀ ਆਪਣਾ ਸਵਾਲ ਨੰਬਰ 8। ਨੈਕਸਟ ਦੇਖਦੇ ਹਾਂ ਹੁਣ ਕੁਐਸਚਨ ਨੰਬਰ ਆਪਣਾ 9। ਤਾਂ 9 ਦੇ ਵਿੱਚ ਲਿਖਿਆ ਹੋਇਆ ਕਿ ਇੱਕ ਮਾਲੀ ਕੋਲ 1100 ਪੌਦੇ ਹਨ, ਉਹ ਉਹਨਾਂ ਨੂੰ ਇਸ ਤਰ੍ਹਾਂ ਲਗਾਉਣਾ ਚਾਹੁੰਦਾ ਹੈ ਕਿ ਇੱਕ ਕਤਾਰ ਦੀ ਗਿਣਤੀ ਅਤੇ ਸਤੰਭਾਂ ਦੀ ਗਿਣਤੀ ਬਰਾਬਰ ਹੋਵੇ, ਉਸ ਨੂੰ ਘੱਟੋ ਘੱਟ ਕਿੰਨੇ ਹੋਰ ਪੌਦਿਆਂ ਦੀ ਜ਼ਰੂਰਤ ਹੋਵੇਗੀ। ਤੋ ਆਪਾਂ ਜਿਵੇਂ ਕਿ ਸਵਾਲ ਇੱਕ ਹੋਰ ਪਹਿਲਾਂ ਵੀ ਕੀਤਾ ਸੀ 5.2 ਦੇ ਵਿੱਚ ਕਿ ਉਹਨੇ ਕਿਸ ਤਰ੍ਹਾਂ ਪੌਦੇ ਲਾਉਣੇ ਆ, ਵੀ ਜਿਵੇਂ 3 ਲਾਈਨਾਂ ਆਪਣੇ ਕੋਲ, ਤਾਂ ਹਰੇਕ ਲਾਈਨ ਦੇ ਵਿੱਚ ਪੌਦੇ ਵੀ ਕਿੰਨੇ ਹੋਣ? 3। ਇਸੇ ਤਰ੍ਹਾਂ ਉਹਦੇ ਕੋਲ ਪੌਦੇ 1100 ਆ, ਮਤਲਬ ਉਹਨੇ ਇਹ ਪੁੱਛਣਾ ਵੀ ਆਪਾਂ ਉਹਨੂੰ ਹੋਰ ਕਿੰਨੇ ਪੌਦਿਆਂ ਦੀ ਜ਼ਰੂਰਤ ਆ, ਵੀ ਸਾਰੀਆਂ ਲਾਈਨਾਂ ਦੇ ਵਿੱਚ ਵੀ ਉਨੇ ਪੌਦੇ ਆ ਜਾਣ ਅਤੇ ਹਰੇਕ ਲਾਈਨ ਦੇ ਵਿੱਚ ਵੀ ਪੌਦਿਆਂ ਦੀ ਗਿਣਤੀ ਉਨੀ ਹੋਵੇ। ਮਤਲਬ ਆਪਾਂ ਛੋਟੀ ਤੋਂ ਛੋਟੀ ਸੰਖਿਆ ਇਹ ਦੱਸਣੀ ਆ ਵੀ ਕਿੰਨੀ ਜੋੜੀ ਜਾਵੇ, ਵੀ ਕਿੰਨੇ ਘੱਟ ਤੋਂ ਘੱਟ ਪੌਦੇ ਜੋੜੇ ਜਾਣ। ਇਹ ਇੱਥੇ ਤੁਸੀਂ ਕਲੀਅਰ ਕਰ ਲਓ, ਆਪਾਂ ਇਹ ਦੇਖਣਾ ਵੀ ਘੱਟ ਤੋਂ ਘੱਟ ਕਿੰਨੇ ਪੌਦੇ ਆ ਜਿਹੜੇ ਜੋੜੇ ਜਾਣ, ਪੌਦੇ ਜੋੜੇ ਜਾਣ। ਤਾਂ ਜਦੋਂ ਵੀ ਆਪਾਂ ਘੱਟ ਤੋਂ ਘੱਟ ਕੋਈ ਪੌਦੇ ਜਾਂ ਕੋਈ ਸੰਖਿਆ ਜੋੜਨ ਦੀ ਗੱਲ ਕਰਦੇ ਹਾਂ, ਉਦੋਂ ਤੁਹਾਨੂੰ ਯਾਦ ਹੋਊਗਾ ਆਪਾਂ 5.3 ਦੇ ਵਿੱਚ ਸਵਾਲ ਕੀਤੇ ਸੀ ਕਿ ਆਹ ਵਾਲਾ ਤੀਜੇ ਵਾਲੇ, ਇਹ ਆਪਾਂ ਕਨਸੈਪਟ ਵਰਤਣਾ ਇਹਦੇ ਵਿੱਚ, ਠੀਕ ਆ। ਤੋ ਪਹਿਲਾਂ ਤਾਂ ਆਪਾਂ ਜਿਹਨੇ ਆਪਾਂ ਨੂੰ ਪੌਦੇ ਦਿੱਤੇ ਸੀ 1100 ਦਿੱਤੇ ਆ, ਤੋ 1100 ਦਾ ਪਹਿਲਾਂ ਤਾਂ ਆਪਾਂ ਟੇਬਲ ਬਣਾ ਲੈਂਦੇ ਹਾਂ। ਤੋ 2 ਜ਼ੀਰਮਾਂ ਇੱਥੇ, ਤਾਂ ਪਹਿਲਾਂ 11 ਤੋਂ ਛੋਟੀ ਆਪਣੇ ਕੋਲ ਪੂਰਨ ਵਰਗ ਸੰਖਿਆ 9 ਹੁੰਦੀ ਹੈ, ਬਣਦੀ ਕਿਵੇਂ ਆ? 33 ਏ 9 ਕਰਕੇ, ਤਾਂ ਇੱਥੇ 2 ਆ ਗਿਆ, ਇੱਥੇ 0 0 ਆ ਗਿਆ। ਤਾਂ ਇਹਨੂੰ 2 ਨਾਲ ਗੁਣਾ ਕੀਤਾ 6। ਹੁਣ 6 ਨਾਲ ਕੀ ਆਪਾਂ ਗੁਣਾ ਕਰੀਏ ਵੀ 200 ਤੋਂ ਛੋਟਾ ਆ ਜਾਵੇ? ਤਾਂ ਦੇਖ ਲੈਂਦੇ ਹਾਂ, ਇੱਥੇ ਪਹਿਲਾਂ 5 ਲਿਖ ਕੇ ਦੇਖ ਲੈਂਦੇ ਹਾਂ ਆਪਾਂ। ਤੋ 5 5 25 2 ਗਏ ਅਸਲ, 6 5 30 ਅਤੇ 2 32, ਤੋ ਇਹ ਤਾਂ ਵੱਡਾ ਹੋ ਗਿਆ। 4 ਦੇਖ ਲੈਂਦੇ ਹਾਂ, 4 4 16, 6 6 24 ਅਤੇ 1 25, ਇਹ ਵੀ ਵੱਡਾ ਹੋ ਗਿਆ। 3 ਦੇਖ ਲੈਂਦੇ ਆਪਾਂ, 3 3 9, 6 3 18, ਹਾਂ ਇਹ ਸਹੀ ਆ ਗਿਆ। ਤੋ 3 ਇੱਥੇ 3 ਇੱਥੇ ਕਿੰਨਾ ਆਜੂਗਾ? 199। ਤਾਂ 200 'ਚੋਂ 199 ਘਟਾਵਾਂਗੇ, ਕਿੰਨਾ ਬਾਕੀ ਰਹਿ ਜੂਗਾ? 11। ਤਾਂ ਆਪਾਂ ਕੀ ਕਿਹਾ ਸੀ ਕਿੰਨੇ ਪੌਦਿਆਂ ਦੀ ਉਹਨੂੰ ਹੋਰ ਲੋੜ ਹੋਊਗੀ? ਤਾਂ ਆਪਾਂ ਇਹ ਛੋਟੀ ਤੋਂ ਛੋਟੀ ਸੰਖਿਆ ਦੱਸਣੀ ਆ ਵੀ ਇਹਦੇ ਵਿੱਚ ਆਪਾਂ ਜੋੜ ਦਈਏ 1100 ਦੇ ਵਿੱਚ, ਅਤੇ ਇਹ ਕੀ ਬਣ ਜੇ? ਇੱਕ ਪੂਰਨ ਵਰਗ ਸੰਖਿਆ ਬਣ ਜੇ। ਪੂਰਨ ਵਰਗ ਸੰਖਿਆ ਜਦੋਂ ਬਣ ਗਈ ਫਿਰ ਉਨੀਆਂ ਲਾਈਨਾਂ ਅਤੇ ਹਰੇਕ ਲਾਈਨ 'ਚ ਉਨੇ ਪੌਦੇ ਆ ਜਾਣਗੇ। ਤਾਂ ਇਹ ਕਰਨ ਵਾਸਤੇ ਆਪਾਂ ਕੀ ਕਿਹਾ ਸੀ? ਜਦੋਂ ਘੱਟ ਤੋਂ ਘੱਟ ਕੋਈ ਸੰਖਿਆ ਜੋੜਨੀ ਹੋਵੇ ਤਾਂ ਜੋੜਨ ਵਾਸਤੇ ਆਪਾਂ ਕੀ ਕਰਾਂਗੇ? ਜਿਹੜਾ ਆਂਸਰ ਆਇਆ ਇਹਦੇ ਵਿੱਚ 1 ਜੋੜ ਕੇ ਉਹਦਾ ਕੀ ਕੱਢ ਦਾਂਗੇ? ਵਰਗ ਕੱਢ ਦਾਂਗੇ ਵੀ ਕਿੰਨਾ ਹੁੰਦਾ। ਤਾਂ 34 ਦਾ ਵਰਗ ਆਪਾਂ ਦੱਸ ਦਿੰਦੇ ਹਾਂ ਕਿੰਨਾ ਹੋਊਗਾ। ਤਾਂ 4 4 16, 4 3 12 ਅਤੇ 1 13, 4 3 12 ਤਾਂ ਇਹ ਗਿਆ ਅਸਲ, 3 3 9 ਅਤੇ 1 10, ਤਾਂ 6 5 1 1, ਤਾਂ ਕਿੰਨਾ ਆਜੂਗਾ ਆਪਣੇ ਕੋਲ? 1100 ਅਤੇ 56, ਇਹ ਆਪਣੇ ਕੋਲ ਆਂਸਰ ਆਜੂਗਾ
कि जे जो अपने को 1156 पौधे हो गए उदों की होगा कि जिन्ने अपने को पौधे होणगे बिल्कुल उन्नियां आपां लाइना ला सकते हैं। तो किन्ने पौधे उन्हें होर चाहिए 1156 दे विच्चों 1100 तो उहदे कोल पौधे हैगे आ इह घटा दिंदे आपां तां मगर किन्ने रह गए 56 तां उहनूं होर 56 पौधे चाहिए आ फिर जिन्नियां लाइना होणगियां तां उन्ने लाइन दे विच पौधे उह ला सकदा। तो ये तुसी बस याद रखना भी आपां घट तो घट संख्या जोड़न वाला सवाल करते पए हैं कि घट तो घट संख्या घटाउण वाला जे घटाउण वाला करते होंदे तां जिहड़ा बाकी बच गया उहनूं इहदे चों घटा दिंदे आंसर चों आंसर आ गया सी ठीक है। जो जोड़न वाला करना उदों आपां इहदे विच जोड़ देना आंसर दे विच इक जोड़ के उहदा की कढ देना वर्ग कढ देना भी किन्ना हुंदा। तां होप आ तुहानूं इह क्वेश्चन आ जिहड़ा क्लीयर हो गया होगा। नैक्सट हुण देखदे हां क्वेश्चन नंबर अपना 10 अगे क्वेश्चन नंबर 10 दे विच अपने कोले बहुविकल्पी प्रश्न आ। तो बहुविकल्पी का फस्ट पार्ट हैगा कि 676 दे वर्ग मूल विच अंकों की गिनती दसो किन्नी होगी। तो 676 नूं लिख लिया इहदे उपर दो अखर उपर लाइन लाती बार लाती तो इकले उपर लग गई तो बार किन्ने बार लाई आपां दो बार तो इहदे वर्ग मूल के अखर दे विच गिनती किन्नी होगी दो होगी। नैक्सट हैगा कि 18, 66, 24 ਇਹਦੇ ਆਪਾਂ ਵਰਗ ਮੂਲ ਦੇ ਵਿੱਚ ਅੰਕਾਂ ਦੀ ਗਿਣਤੀ ਦੱਸਣੀ ਆ ਤੋ ਦੋ ਦੋ ਕਰਕੇ ਬਾਰ ਲਾ ਦਿੰਦੇ ਆਪਾਂ ਸੱਜੇ ਪਾਸੇ ਤੋਂ ਕਿੰਨੇ ਵਾਰ ਬਾਰ ਲਗਾਉਣੀ ਪਈ 3 ਵਾਰ ਤੋ ਇਹਦੇ ਵਰਗ ਮੂਲ ਦੇ ਅੰਕਾਂ ਦੀ ਗਿਣਤੀ ਕਿੰਨੀ ਹੋਊਗੀ 3 ਹੋਊਗੀ। ਇਸੇ ਤਰ੍ਹਾਂ ਤੀਜਾ ਸਵਾਲ ਹੈਗਾ ਕਿ 140 ਨੂੰ ਪੂਰਨ ਵਰਗ ਬਣਾਉਣ ਲਈ ਇਸ ਵਿੱਚ ਕਿਹੜੀ ਛੋਟੀ ਤੋਂ ਛੋਟੀ ਸੰਖਿਆ ਜੋੜ ਗਈ। ਤਾਂ ਵੈਸੇ ਤਾਂ ਇਹਦਾ ਇੱਕ ਤਰੀਕਾ ਇਹ ਹੈ ਕਿ ਤੁਸੀਂ 140 ਨੂੰ ਉਸੇ ਤਰ੍ਹਾਂ ਲਿਖੋ ਜਿਵੇਂ ਆਪਾਂ ਸਵਾਲ ਨੰਬਰ 3 ਦੇ ਵਿੱਚ ਕੀਤਾ ਸੀ। ਪਹਿਲਾਂ ਤਾਂ ਵੰਡ ਵਿਧੀ ਰਾਹੀਂ ਆਪਾਂ ਇਹਦੇ ਬਾਰ ਲਗਾ ਕੇ ਅਤੇ ਇਹਨੂੰ ਦੇਖੀਏ ਇਹਦੇ ਗੁਣਨਖੰਡ ਕਿਹੜੇ ਬਣਦੇ ਆ। ਦੂਜਾ ਸੌਖਾ ਤਰੀਕਾ ਕੀ ਹੈ ਕਿ ਆਪਾਂ ਛੋਟੀਆਂ ਸੰਖਿਆਵਾਂ ਤੱਕ ਨਾ ਇੱਕ ਇੱਕ ਨੰਬਰ ਵਾਲਾ ਕੁਐਸਚਨ ਆ ਆਪਾਂ ਨੂੰ ਯਾਦ ਸੀਗੇ ਕੁਐਸਚਨ ਜਿੰਨੇ ਸੀਗੇ ਤਾਂ ਇਹਨਾਂ ਨੇ ਜੋੜਨ ਦੇ ਵਿੱਚ ਕਿਹਾ 140 'ਚ ਕੀ ਜੋੜ ਗਏ ਤਾਂ 140 ਤੋਂ ਵੱਡੀ ਸੰਖਿਆ ਦੇਖ ਲਓ ਕਿਹੜੀ ਆ 144 ਤਾਂ 144 ਕਿਵੇਂ ਬਣੂਗਾ 140 ਤੋਂ ਉਹਦੇ ਵਿੱਚ 4 ਜੋੜ ਕੇ ਤਾਂ ਤੀਜੇ ਦਾ ਆਂਸਰ ਕੀ ਆਜੂਗਾ ਏ ਆਪਸ਼ਨ। ਜਦੋਂ ਆਪਾਂ ਨੂੰ ਸਵਾਲ ਹੋਵੇ ਆਪਸ਼ਨ ਵਾਲਾ ਮਤਲਬ ਇੱਕ ਨੰਬਰ ਦਾ ਹੀ ਆ ਆਪਸ਼ਨ ਸਿਲੈਕਟ ਕਰਨੀ ਆਪਾਂ ਤਾਂ ਆਪਾਂ ਕੀ ਕਰਿਆ ਕਰਾਂਗੇ ਜਿਹੜੇ ਆਪਾਂ 30 ਤੱਕ ਵਰਗ ਯਾਦ ਕੀਤੇ ਆ ਸਿੱਧਾ ਹੀ ਇਹਨੂੰ ਹੱਲ ਕਰ ਲਿਆ ਕਰਾਂਗੇ ਠੀਕ ਹੈ। ਆਪਾਂ ਨੂੰ ਗੁਣਨਖੰਡ ਦੁਬਾਰਾ ਬਣਾਉਣ ਦੀ ਲੋੜ ਨਹੀਂ ਹੈਗੀ। ਇਸੇ ਤਰ੍ਹਾਂ 750 ਵਿੱਚੋਂ ਕਿਹੜੀ ਛੋਟੀ ਤੋਂ ਛੋਟੀ ਸੰਖਿਆ ਘਟਾਈਏ ਕਿ ਪੂਰਨ ਵਰਗ ਬਣ ਜਾਵੇ ਤੋ ਆਪਾਂ ਸੰਖਿਆ ਛੋਟੀ ਲੈਣੀ ਆ 750 ਤੋਂ ਤਾਂ 750 ਤੋਂ ਛੋਟੀ ਸੰਖਿਆ ਹੈਗੀ 729 ਤਾਂ ਘਟਾ ਦਿੰਦੇ ਆਪਾਂ 750 'ਚੋਂ 729 ਕਿੰਨਾ ਰਹਿ ਗਿਆ ਦੇਖ ਲੈਂਦੇ ਆਪਾਂ ਤਾਂ 0 'ਚ 9 ਨਹੀਂ ਘਟ ਸਕਦੀ ਤਾਂ 10 'ਚ 9 ਘਟਾਇਆ 1 4 'ਚ 2 ਘਟਾਏ 2 ਤਾਂ ਛੋਟੀ ਤੋਂ ਛੋਟੀ ਸੰਖਿਆ ਕਿੰਨੀ ਆਊਗੀ 21 ਆਊਗੀ ਆਪਸ਼ਨ ਨੰਬਰ B ਆਜੂਗੀ। ਤਾਂ ਕਰਕੇ 30 ਤੱਕ ਵਰਗ ਆ ਜਿਹੜੇ ਤੁਸੀਂ ਮੂੰਹ ਜਵਾਨੀ ਉਹ ਯਾਦ ਰੱਖਣੇ ਆ ਕਿਉਂਕਿ ਆਪਾਂ ਨੂੰ ਬਹੁਤ ਜ਼ਿਆਦਾ ਉਹ ਹੈਲਪ ਕਰਨਗੇ। ਨੈਕਸਟ ਹੈਗਾ ਇੱਕ ਵਰਗ ਦਾ ਖੇਤਰਫਲ ਦਿੱਤਾ ਹੋਇਆ 384 ਸੈਂਟੀਮੀਟਰ ਵਰਗ ਆਪਾਂ ਇਸ ਦੀ ਭੁਜਾ ਪਤਾ ਕਰਨੀ ਆ। ਤੋ ਆਪਾਂ ਇਹੋ ਜਿਹੇ ਸਵਾਲ ਕੀਤੇ ਸੀਗੇ ਕਿ ਪਹਿਲਾਂ ਲਿਖ ਲਾਂਗੇ ਕਿ ਮੰਨ ਲਓ ਜੋ ਭੁਜਾ ਆਪਣੇ ਕੋਲ ਉਹ ਕਾਹਦੇ ਬਰਾਬਰ ਆ ਕੋਈ 100 ਸੈਂਟੀਮੀਟਰ ਹੁਣ ਆਪਾਂ ਨੂੰ ਪਤਾ ਖੇਤਰਫਲ ਕਿਸੇ ਵਰਗ ਦਾ ਕਾਹਦੇ ਬਰਾਬਰ ਹੁੰਦਾ ਭੁਜਾ ਗੁਣਾ ਭੁਜਾ ਦੀ ਤੋ ਐਕਸ ਗੁਣਾ ਐਕਸ ਤਾਂ ਕਿੰਨਾ ਆਜੂਗਾ ਐਕਸ ਦੀ ਘਾਤ 2 ਪਰ ਪ੍ਰੀਸ਼ਨ ਅਨੁਸਾਰ ਖੇਤਰਫਲ ਕਿੰਨਾ ਦਿੱਤਾ ਵਾ 384 ਹੁਣ ਇੱਕ ਆਪਾਂ ਇਹੋ ਜਿਹਾ ਨੰਬਰ ਲੱਭਣਾ ਜਿਹਦਾ ਆਪਾਂ ਵਰਗ ਕਰੀਏ ਘਾਤ 2 ਕਰੀਏ ਤਾਂ ਆਂਸਰ ਕਿੰਨਾ ਆ ਜੇ 384 ਇਸ ਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਆਪਾਂ 384 ਦਾ ਵਰਗ ਮੂਲ ਪਤਾ ਕਰਨਾ ਵੀ ਕਿਹੜੀ ਸੰਖਿਆ ਦਾ ਵਰਗ 384 ਹੁੰਦਾ ਤਾਂ ਆਪਾਂ ਵਰਗ ਲਿਖੇ ਹੋਏ ਸੀ ਤੋ 384 ਦੇਖੋ ਤਾਂ 19 ਦਾ ਵਰਗ 361 ਹੁੰਦਾ ਆਪਣੇ ਕੋਲ ਇਸ ਤੋਂ ਬਾਅਦ 20 ਦਾ 400 ਤਾਂ ਕੋਈ ਵੀ ਸੰਖਿਆ ਆਪਣੇ ਕੋਲ ਇਹੋ ਜਿਹੀ ਹੈ ਨਹੀਂ ਜਿਹਦਾ ਵਰਗ 300 ਅਤੇ 84 ਹੋਵੇ ਤੋ ਮਤਲਬ ਕੀ ਹੈ ਕਿ ਇਹ ਆਪਣੇ ਕੋਲ ਜਿਹੜੀ ਸਟੇਟਮੈਂਟ ਆ ਉਹ ਰੋਂਗ ਸਟੇਟਮੈਂਟ ਆ ਠੀਕ ਆ ਤੋ ਇੱਥੇ ਕੋਈ ਫਰਕ ਹੋਊਗਾ ਕਿਉਂਕਿ ਇਹ ਪੂਰਨ ਵਰਗ ਸੰਖਿਆ ਨਹੀਂ ਹੈ ਇਹ ਪੂਰਨ ਵਰਗ ਸੰਖਿਆ ਨਹੀਂ ਹੈ ਤੋ ਇਹ ਆਪਣੇ ਕੋਲ ਸਵਾਲ ਲਿਖਣ ਦੇ ਵਿੱਚ ਛਪਾਈ ਦੇ ਵਿੱਚ ਗਲਤੀ ਹੋਈ ਆ ਨਹੀਂ ਹੈ ਠੀਕ ਆ ਤੋ ਇਹਦੀ ਥਾਂ 'ਤੇ ਕੋਈ ਹੋਰ ਸੰਖਿਆ ਉਹਨਾਂ ਨੇ ਲਿਖਣੀ ਹੋਊਗੀ ਤੋ ਇਹਦੇ ਵਿੱਚ ਕੋਈ ਵੀ ਆਪਸ਼ਨ ਆਈ ਡੀ 5 ਮੇਰੀ ਨਹੀਂ ਆਊਗੀ ਕਿਉਂਕਿ ਇਹਦੀ ਰਕਮ ਹੀ ਗਲਤ ਹੈਗੀ ਆ ਕਿਉਂਕਿ ਕਿਸੇ ਵੀ ਸੰਖਿਆ ਦਾ ਵਰਗ 384 ਨਹੀਂ ਹੁੰਦਾ। ਨੈਕਸਟ ਆ ਗਿਆ ਕੁਐਸਚਨ ਨੰਬਰ 6 ਜੇ 404 ਬੱਚੇ ਨੂੰ ਇਸ ਤਰ੍ਹਾਂ ਖੜਾ ਕੀਤਾ ਜਾਂਦਾ ਹੈ ਤਾਂ ਕਿ ਕਤਾਰਾਂ ਦੀ ਗਿਣਤੀ ਅਤੇ ਸਤੰਭਾਂ ਦੀ ਗਿਣਤੀ ਬਰਾਬਰ ਹੋਵੇ ਤਾਂ ਕਿੰਨੇ ਬੱਚੇ ਜਿਹੜੇ ਬਚਣਗੇ ਤੋ ਆਪਾਂ ਦੱਸਣਾ ਵੀ ਕਿੰਨੇ ਬੱਚੇ ਬਚਣਗੇ ਤਾਂ ਇਹਦੇ ਲਈ ਆਪਾਂ ਕੀ ਕਰਾਂਗੇ 400
चार दा जिस तरह वंड विधि राही आपां कढ लैने आ तां दो दो दे जोटे बना लिया चार बचिया तां चार किवें बणदा हुंदा दो दूनी चार करके जीरो तां जीरो चार थले तार लिया इत्थे दो नाल गुणा करती तां किन्ना आ गया चार हुण चार नाल किहड़ी संख्या लिख के कि उसे नाल ही आपां गुणा करनी आ तां चार तो छोटी तां कोई उह संख्या आउणी नहीं आपणे कोले क्योंकि जे इत्थे आपां जीरो भी लिखांगे तां इह तां बन जूगा चाली तो अपने कोले कल्ला की है चार तो इहदा मतलब की होया कि जदों आपां 404 दे विच करांगे इत्थे जीरो भी ला ली इत्थे जीरो ला ली तो किन्ना बच गया अपने कोले 40 नूं जीरो नाल गुणा कीती जीरो तो चारां चों फिर जीरो घटाई चार फिर चार बाकी आ गए इस तों बाद थले तार नूं कोई भी अपने कोले संख्या है नहीं गी मतलब जिहड़ा चार अपने कोले इह की बच गया बाकी बच गया तो किन्ने बच्चे बाकी बचणगे पुछिया सी तो ऑप्शन नंबर बी आ जूगी राइट ऑप्शन तो यह अपने सवाल 5.2-3 दे उम्मीद है तुहानू यह सवाल समझ लग गए होने हैं नैक्सट वाली वीडियो दे विच आपां अभ्यास 5.4 जिहड़ी कि इस अध्याय की लास्ट वाली अभ्यास आ उहदे आपां सवाल डिस्कस करांगे